ਪੰਜਾਬ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਕੇ ਖੇਡਣਗੇ। ਕੱਲ੍ਹ ਅਸੀਂ ਪ੍ਰੋਗਰਾਮ ਦੇ ਵਿੱਚ ਚਰਚਾ ਕੀਤੀ ਸੀ ਕਿ ਕੁਝ ਅਜਿਹੀਆਂ ਸੀਟਾਂ ਕਾਂਗਰਸ ਦੇਣ ਜਾ ਰਹੀ ਹੈ ਜਿਨ੍ਹਾਂ ਨੂੰ ਦੇਖ ਕੇ ਇਹ ਸਵਾਲ ਜਿਹੜੇ ਆ ਉਹ ਉੱਠਣਗੇ। ਹੁਣ ਕਾਂਗਰਸ ਨੇ ਬੀਤੀ ਰਾਤ ਦੋ ਅਹਿਮ ਸੀਟਾਂ ਦਾ ਐਲਾਨ ਕੀਤਾ, ਹੁਸ਼ਿਆਰਪੁਰ ਤੇ ਫਰੀਦਕੋਟ ਤੋਂ, ਜਿਸ ਤੋਂ ਬਾਅਦ ਹੁਣ ਚਰਚਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਸ 'ਚ ਮਿਲ ਕੇ ਖੇਡਣ ਜਾ ਰਹੇ ਨੇ ਔਰ ਇੱਕ ਦੂਜੇ ਦੇ ਖਿਲਾਫ ਕਮਜ਼ੋਰ ਕੈਂਡੀਡੇਟ ਦੇਣਗੇ। ਕੀ ਵਾਕਈ ਇਹ ਸਹੀ ਗੱਲ ਆ? ਇਸ ਤੇ ਅਹਿਮ ਜਿਹੜੀ ਆ ਚਰਚਾ ਕਰਾਂਗੇ ਕਿ ਇਹਦਾ ਫਾਇਦਾ ਜਾਂ ਨੁਕਸਾਨ ਆਮ ਆਦਮੀ ਪਾਰਟੀ ਜੋ ਆ ਕਾਂਗਰਸ ਨੂੰ ਹੈ, ਇਸ ਤੇ ਅਹਿਮ ਜਿਹੜੀ ਆ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇੱਕ ਹੋਰ ਮੰਤਰੀ ਲਪੇਟੇ 'ਚ ਲੈ ਲਿਆ। ਬਹੁਤ ਵੱਡੇ ਇਲਜ਼ਾਮ, ਬਹੁਤ ਵੱਡੇ ਤੱਥ ਸਬੂਤ ਸੁਖਪਾਲ ਸਿੰਘ ਖਹਿਰਾ ਨੇ ਸਾਹਮਣੇ ਰੱਖ ਦਿੱਤੇ ਨੇ ਕਿ ਮੰਤਰੀ ਦੇ ਵਾਸਤੇ ਹੁਣ ਅਗਲਾ ਰਾਹ ਜਿਹੜਾ ਉਹ ਸੌਖਾ ਨਹੀਂ ਰਹਿਣ ਵਾਲਾ। ਕਿਹੜਾ ਮੰਤਰੀ, ਕੀ ਕੁਝ ਗੱਲਾਂ ਬਾਤਾਂ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਤਾਂ ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਕਮਾਂਡਹੀਣ, ਜਿਹੜੀ ਚੋਣ ਪ੍ਰਚਾਰ ਤੋਂ ਪਰੇਸ਼ਾਨ ਨੇ, ਮੁੱਖ ਮੰਤਰੀ ਬਾਹਰ ਨੇ ਔਰ ਉਮੀਦਵਾਰ ਇਕੱਲੇ ਹੀ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ, ਅਜਿਹੇ ਦੇ ਵਿੱਚ ਜਿੱਤ ਗਿਣਗੇ ਕਿਵੇਂ, 13-0 ਦਾ ਮਸਲਾ ਕਿਵੇਂ ਜਿਹੜਾ ਉਹ ਹੋਊਗਾ, ਇਸ ਤੇ ਵੀ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਕੁਝ ਹੋਰ ਵੀ ਖਬਰਾਂ ਨੇ ਜਿਹਨਾਂ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ। ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਣਖੀ ਸਾਹਿਬ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇੱਕ ਅਹਿਮ ਪੋਸਟ ਜਿਹੜੀ ਕੱਲ ਸਾਂਝੀ ਕੀਤੀ ਹੈ, ਉਸ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ, ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਇੱਕ ਵਿਅਕਤੀ ਜਿਹੜਾ ਕਿ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਵਿੱਚ ਚਾਰਜਸ਼ੀਟ ਹੈ ਔਰ ਉਹ ਬੰਦਾ ਮੀਤ ਹੇਰ ਦੇ ਵਿਆਹ ਸਮਾਗਮ ਦੇ ਵਿੱਚ ਵੀ ਸ਼ਾਮਿਲ ਹੁੰਦਾ, ਉਹ ਬੰਦਾ ਹੁਣ ਮੀਤ ਹੇਰ ਵਾਸਤੇ ਪ੍ਰਚਾਰ ਵੀ ਜਿਹੜਾ ਉਹ ਕਰ ਰਿਹਾ ਹੈ, ਤਾਂ ਉਹ ਕਹਿੰਦੇ ਕਿ ਮੀਤ ਹੇਰ ਨੂੰ ਇਸ ਬਾਰੇ ਸਥਿਤੀ ਜਿਹੜੀ ਸਪਸ਼ਟ ਕਰ ਦੇਣੀ ਚਾਹੀਦੀ ਹੈ। ਉਹਨਾਂ ਨੇ FIR ਦੀ ਕਾਪੀ ਨਾਲ ਸਾਂਝੀ ਕੀਤੀ ਹੈ, ਕੁਝ ਫੋਟੋਆਂ ਉਸ ਮੁੰਡੇ ਦੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਔਰ ਮੀਤ ਹੇਰ ਨੂੰ ਕਸੂਤੇ ਤਰੀਕੇ ਦੇ ਨਾਲ ਘੇਰਿਆ ਹੈ ਔਰ ਸੰਗਰੂਰ ਦੀ ਜਿਹੜੀ ਚੋਣ ਹੈ, ਜਿਹੜੀ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਜਿੱਤੀ ਹੈ, ਉਸ ਚੋਣ ਦੇ ਰਿਜ਼ਲਟ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਕਤਲ ਦਾ, ਸਿੱਧੂ ਮੂਸੇਵਾਲਾ ਦੀ ਇੱਕ 3-4 ਸੈਕਿੰਡ ਦੀ ਵੀਡੀਓ ਦਾ ਬੜਾ ਅਹਿਮ ਰੋਲ ਰਿਹਾ ਸੀ, ਜਿਹਦੇ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਈ ਸੀ। ਤੇ ਹੁਣ ਜਿਸ ਤਰੀਕੇ ਦੇ ਨਾਲ ਇਹ ਗੱਲ ਸਾਹਮਣੇ ਆਈ ਹੈ ਕਿ ਮੂਸੇਵਾਲੇ ਕਤਲਕਾਂਡ ਦਾ ਇੱਕ ਚਾਰਜਸ਼ੀਟਡ ਵਿਅਕਤੀ ਜਿਹੜਾ ਉਹ ਜੇ ਇਸ ਤਰੀਕੇ ਦੇ ਨਾਲ ਮੀਤ ਹੇਰ ਵਾਸਤੇ ਚੋਣ ਪ੍ਰਚਾਰ ਕਰ ਰਿਹਾ ਹੈ, ਤਾਂ ਮੀਤ ਹੇਰ ਵਾਸਤੇ ਅਗਲਾ ਰਾਹ ਜਿਹੜਾ ਉਹ ਸੌਖਾ ਨਹੀਂ ਰਹਿਣ ਵਾਲਾ। ਕਿਵੇਂ ਦੇਖਦੇ ਹੋ ਇਸ ਦਾ? ਸਿੱਧੂ ਸਾਹਿਬ, ਸੁਖਪਾਲ ਸਿੰਘ ਖਹਿਰਾ ਉਹ ਵਿਅਕਤੀ ਹੈ ਜਿਹੜਾ ਹਮੇਸ਼ਾ ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਚਾਹੇ ਉਹ ਲਾਲਚਨ ਘਟਾਉਣ ਚੱਕ ਦਾ ਮੁੱਦਾ ਹੋਵੇ ਤੇ ਚਾਹੇ ਅਨੇਕਾਂ ਮੁੱਦੇ ਹੋਣ, ਉਹਨਾਂ ਨੇ ਹਮੇਸ਼ਾ ਤੱਥਾਂ ਦੇ ਆਧਾਰ ਤੇ ਗੱਲ ਜਿਹੜੀ ਹੈ ਉਹ ਕੀਤੀ ਹੈ। ਇਸ ਵੇਲੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਸੰਗਰੂਰ ਤੋਂ ਚੋਣ ਲੜਦੇ ਪਏ ਆ ਤੇ ਉਹਨਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਮੀਤ ਹੇਰ, ਉਹ ਸਾਹਮਣੇ ਨੇ ਬਤੌਰ ਲੋਕ ਸਭਾ ਦੇ ਉਮੀਦਵਾਰ। ਹੁਣ ਅਜਿਹੀ ਸਥਿਤੀ ਦੇ ਵਿੱਚ ਕੱਲ੍ਹ ਪ੍ਰੈਸ ਕਾਨਫਰੰਸ ਕਰਦੇ ਆ ਸੁਖਪਾਲ ਸਿੰਘ ਖਹਿਰੇ ਨੇ ਉਹ ਤੱਥ ਪੇਸ਼ ਕੀਤੇ ਆ ਜਿਹੜੇ ਵਾਕਈ ਹੈਰਾਨੀਜਨਕ ਆ। ਹੈਰਾਨੀਜਨਕ ਮੈਂ ਤਾਂ ਕਰਕੇ ਕਹਿ ਰਿਹਾ ਕਿ ਇੱਥੋਂ ਤੱਕ ਤਾਂ ਠੀਕ ਆ ਕਿ ਇੱਕ ਚਾਰਜਸ਼ੀਟ ਵਿਅਕਤੀ ਦੇ ਸੰਬੰਧੀ ਜੀਵਨ ਜੋਤ ਬੰਦੇ ਦਾ ਨਾਂ ਆ, ਉਹਦੇ ਸੰਬੰਧੀ ਨਾਮ ਲਿਆ ਉਹਨਾਂ ਨੇ ਬਕਾਇਦਾ ਤੌਰ ਤੇ, ਕਿ ਉਹ ਵਿਅਕਤੀ ਜਿਹੜਾ ਆ ਉਹ ਮੀਤ ਹੇਰ ਦੇ ਵਿਆਹ ਸਮਾਗਮ ਜਦੋਂ ਹੁੰਦਾ ਉਦੋਂ ਵੀ ਉੱਥੇ ਮੌਜੂਦ ਸੀ, ਫੋਟੋਆਂ ਉਹਨਾਂ ਨੇ ਪੇਸ਼ ਕੀਤੀਆਂ ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਉਹ ਵਿਅਸਤ ਆ, ਚੋਣ ਪ੍ਰਚਾਰ ਵੀ ਮੀਤ ਹੇਰ ਦਾ ਕਰ ਰਿਹਾ। ਇੱਥੋਂ ਤੱਕ ਤਾਂ ਚਲੋ ਗੱਲ ਮੰਨੀ ਗਈ ਕਿ ਚੋਣ ਪ੍ਰਚਾਰ ਵੀ ਉਹ ਕਰ ਰਿਹਾ ਤੇ ਦੂਸਰੇ ਬੰਨੇ ਵਿਆਹ ਦੇ ਵਿੱਚ ਵੀ ਹੋ ਗਈ। ਜਿਹੜਾ ਅਗਲਾ ਅਹਿਮ ਖੁਲਾਸਾ ਉਹ ਆ ਜਿਹੜੀ FIR ਦੀ ਉਹਨੇ ਕਾਪੀ ਜਿਹੜੀ ਪੇਸ਼ ਕੀਤੀ ਹੈ, ਜਿਹੜੀ ਸਿੱਧੂ ਮੂਸੇਵਾਲ ਦੇ ਫਾਦਰ ਬਲਕੌਰ ਸਿੰਘ ਹੋਣਾ ਵੱਲੋਂ ਦਰਜ ਕਰਾਈ ਗਈ, ਉਹਦੇ ਵਿੱਚ ਉਸ ਵਿਅਕਤੀ ਦਾ ਨਾਂ ਜੀਵਨ ਜੋਤ ਨਾਮ ਹੈਗਾ ਉਹਦੇ ਵਿੱਚ, ਉਰਫ ਜੁਗਨੂੰ।
ਤੇ ਉਹਦੇ ਅੱਗੇ ਜਿਹੜਾ ਪੁਲਿਸ ਦਾ ਕਮੈਂਟ ਆ ਉਹ ਇਹ ਆ ਕਿ ਗ੍ਰਿਫਤਾਰੀ ਬਾਕੀ ਹੈ। ਮੈਂ ਇਸ ਗੱਲ ਤੇ ਪੁਆਇੰਟ ਆਊਟ ਕਰਨਾ ਚਾਹੁੰਦਾ ਕਿ ਗ੍ਰਿਫਤਾਰੀ ਬਾਕੀ ਹੈ। ਇੱਕ ਪਾਸੇ ਨਾ ਪੁਲਿਸ ਦੀ FIR ਦੇ ਵਿੱਚ ਇਹ ਲਿਖਿਆ ਕਿ ਉਸ ਬੰਦੇ ਦੀ ਗ੍ਰਿਫਤਾਰੀ ਅਜੇ ਹੋਣ ਵਾਲੀ ਹੈ, ਨਹੀਂ ਗ੍ਰਿਫਤਾਰੀ ਹੋਈ, ਤੇ ਦੂਜੇ ਪਾਸੇ ਉਹ ਬੰਦਾ ਜੇਕਰ ਮੀਤ ਹੇਅਰ ਦੇ ਜਿਹੜਾ ਪੰਜਾਬ ਦਾ ਕੈਬਨਿਟ ਮੰਤਰੀ ਉਹਦੇ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਦਾ, ਤੇ ਦੂਜੇ ਪਾਸੇ ਇਸ ਵੇਲੇ ਇਲੈਕਸ਼ਨ ਮੁਹਿੰਮ ਦੇ ਵਿੱਚ, ਚੋਣ ਮੁਹਿੰਮ ਦੇ ਦੌਰਾਨ ਉਹ ਐਜ਼ ਏ ਵਰਕਰ ਮੀਤ ਹੇਅਰ ਦੀ ਚੋਣ ਪ੍ਰਚਾਰ ਮੁਹਿੰਮ ਨੂੰ ਉਹ ਸੰਭਾਲਦਾ, ਤਾਂ ਫਿਰ ਤਾਂ ਮੀਤ ਹੇਅਰ ਦੇ ਉੱਤੇ ਸਵਾਲ ਉੱਠਣਗੇ ਉੱਠਣਗੇ, ਨਾਲ ਹੀ ਨਾਲ ਪੰਜਾਬ ਦੀ ਮੌਜੂਦਾ ਸਰਕਾਰ ਤੋਂ ਵੀ ਸਵਾਲ ਉੱਠਦੇ ਆ, ਕਿਉਂਕਿ ਪੁਲਿਸ ਕਿਹਦੀ ਹੈ? ਪੰਜਾਬ ਸਰਕਾਰ ਦੀ ਹੈ। ਪੰਜਾਬ ਸਰਕਾਰ ਇਸ ਵੇਲੇ ਕਿਹੜੀ ਪਾਰਟੀ ਦੀ? ਆਮ ਆਦਮੀ ਪਾਰਟੀ ਦੀ ਹੈ। ਤਾਂ ਇੱਕ ਪਾਸੇ ਤਾਂ ਪੁਲਿਸ ਦਾ ਰਿਕਾਰਡ ਇਹ ਦੱਸ ਰਿਹਾ ਕਿ ਉਹ ਬੰਦਾ ਭਗੌੜਾ, ਉਹਦੀ ਗ੍ਰਿਫਤਾਰੀ ਨਹੀਂ ਹੋਈ, ਦੂਜੇ ਬੰਨੇ ਉਹ ਬੰਦਾ ਸ਼ਰੇਆਮ ਚੋਣ ਮੁਹਿੰਮ ਚ ਵੀ ਸ਼ਾਮਲ ਹੁੰਦਾ ਤੇ ਮੀਤ ਹੇਅਰ ਦੇ ਵਿੱਚ ਹੁੰਦਾ, ਤਾਂ ਇਸ ਤੋਂ ਸਾਫ਼ ਅਰਥ ਇਹ ਆ ਕਿ ਉਸ ਬੰਦੇ ਨੂੰ ਆਸ਼ੀਰਵਾਦ ਕਿਸ ਵਿਅਕਤੀ ਦਾ ਜਿਹੜਾ ਪ੍ਰਾਪਤ ਹੈਗਾ। ਸੁਭਾਵਿਕ ਤੌਰ ਤੇ ਫਿਰ ਸਰਕਾਰ ਦੇ ਦਬਾਅ ਦੇ ਤਹਿਤ ਹੀ ਪੁਲਿਸ ਨੇ ਉਸਨੂੰ ਗ੍ਰਿਫਤਾਰ ਅਜੇ ਤੱਕ ਨਹੀਂ ਕੀਤਾ, ਜਦੋਂ ਕਿ FIR ਦੇ ਵਿੱਚ ਸਾਫ਼ ਲਿਖਿਆ ਤੇ ਦੂਜੇ ਪਾਸੇ ਉਹ ਵਿਅਕਤੀ ਸ਼ਰੇਆਮ ਐਕਟੀਵਿਟੀਜ਼ ਉਹ ਕਰ ਰਿਹਾ, ਤਾਂ ਫਿਰ ਤਾਂ ਸਵਾਲਾਂ ਦੇ ਘੇਰੇ ਵਿੱਚ ਮੀਤ ਹੇਅਰ ਹੋਣੀ ਆਉਣਗੇ ਆਉਣਗੇ ਕਿ ਇੱਕ ਉਹ ਵਿਅਕਤੀ ਕਿ ਜਿਹੜਾ ਇੱਕ ਨਾਮੀ ਕਲਾਕਾਰ ਦੇ ਕਤਲ ਦੇ ਦੋਸ਼ਾਂ ਦੇ ਵਿੱਚ ਉਸ ਤੇ FIR ਲਾਂਚ ਆ, ਤੇ ਦੂਜੇ ਪਾਸੇ ਉਹ ਵਿਅਕਤੀ ਸ਼ਰੇਆਮ ਤੁਰ ਫਿਰਦਾ ਪਿਆ, ਤਾਂ ਫਿਰ ਉਸਨੂੰ ਕਿਸ ਦੇ ਸ਼ੈਲਟਰ ਦੇ ਅਧੀਨ ਪੁਲਿਸ ਉਸਨੂੰ ਗ੍ਰਿਫਤਾਰ ਨਹੀਂ ਕਰ ਰਹੀ? ਇਹ ਇੱਕ ਸੁਭਾਵਿਕ ਚੋਣਾਂ ਨਾਲ ਇਸਨੂੰ ਨਾ ਵੀ ਜੋੜਿਆ ਜਾਵੇ, ਇੱਕ ਸਧਾਰਨ ਪ੍ਰਸ਼ਨ ਹੈਗਾ। ਤਾਂ ਫਿਰ ਇਸ ਸਭ ਕਾਸੇ ਦੇ ਵਿੱਚ ਮੀਤ ਹੇਅਰ ਵਾਸਤੇ ਤਾਂ ਫਿਰ ਮੁਸ਼ਕਲਾਂ ਵਧਣਗੀਆਂ ਵਧਣਗੀਆਂ। ਸੁਖਪਾਲ ਸਿੰਘ ਖਹਿਰੇ ਨੇ ਤਾਂ ਅੱਗੇ ਹੋਰ ਮੁੱਦੇ ਵੀ ਠਾ ਤੇ, ਉਹਨਾਂ ਨੇ ਨਸ਼ੇ ਦਾ ਮੁੱਦਾ ਬਿਠਾਇਆ, ਉਹ ਹੀ ਮੁੱਦਾ ਜਿਹੜਾ ਕਵਰ ਵਿਜੇ ਪ੍ਰਤਾਪ ਸਿੰਘ ਹੁਣੀ ਥੰਮ ਦੇ ਉਦਾਂ ਦੀ ਉਹਨਾਂ ਨੇ ਗੱਲ ਕੀਤੀ ਹੈ। ਚਲੋ ਉਹ ਇੱਕ ਅਲੱਗ ਮੁੱਦੇ ਨੇ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਸੈਂਸਿਟਿਵ ਮੁੱਦਾ ਉਹ ਆ ਕਿ ਜਿਹਦਾ ਸਰਕਾਰ ਨੂੰ ਜਵਾਬ ਦੇਣਾ ਪਊਗਾ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਹਮੇਸ਼ਾ ਇਹ ਕਹਿੰਦੀ ਹੈ ਕਿ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਫੜ ਕੇ ਅੰਦਰ ਕਰਤਾ, ਗੋਲਡੀ ਬਰਾੜ ਦੀ ਗ੍ਰਿਫਤਾਰੀ ਦੇ ਸੰਬੰਧ ਵੀ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਤੇ ਇੱਕ ਪਾਸੇ ਉਹਨਾਂ ਦੇ ਆਪਣੇ ਹੀ ਹਲਕੇ ਦੇ ਵਿੱਚ ਜੇਕਰ ਵਿਅਕਤੀ ਪੁਲਿਸ ਦੇ ਰਿਕਾਰਡ ਦੇ ਵਿੱਚ ਉਹਦੀ ਗ੍ਰਿਫਤਾਰੀ ਨਹੀਂ ਹੋਈ ਤੇ ਉਹ ਸ਼ਰੇਆਮ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਦਾ ਹਿੱਸਾ ਬਣਦਾ, ਤਾਂ ਭਾਵ ਫਿਰ ਸਰਕਾਰ ਦੇ ਸਮਰਥਨ ਦੇ ਨਾਲ ਹੀ ਉਹ ਕੁਝ ਕਰ ਰਿਹਾ, ਤਾਂ ਫਿਰ ਸਰਕਾਰ ਦੀ ਕਹਿਣੀ ਤੇ ਕਥਨੀ ਦੇ ਵਿੱਚ ਅੰਤਰ ਜ਼ਰੂਰ ਸਪਸ਼ਟ ਹੋ ਜਾਂਦਾ ਕਿ ਸਰਕਾਰ ਕਹਿੰਦੀ ਕੀ ਤੇ ਕਰਦੀ ਕੀ ਆ। ਤੇ ਸੁਖਪਾਲ ਸਿੰਘ ਖਹਿਰੇ ਨੇ ਇਸ ਮੁੱਦੇ ਤੇ ਹੁਣ ਜੇਕਰ ਮੀਤ ਹੇਅਰ ਕੋਲ ਜਵਾਬ ਮੰਗਿਆ, ਤਾਂ ਮੀਤ ਹੇਅਰ ਨੂੰ ਆਪਣੀ ਸਥਿਤੀ ਜਿਹੜੀ ਆ ਉਹ ਜ਼ਰੂਰ ਸਪਸ਼ਟ ਕਰ ਦੇਣੀ ਚਾਹੀਦੀ ਆ ਕਿ ਹਾਂ ਭਾਈ ਕਿਹੜੀ ਹੈਸੀਅਤ ਦੇ ਨਾਲ ਉਹ ਬੰਦਾ ਉਹਨਾਂ ਦੀਆਂ ਗਤੀਵਿਧੀਆਂ ਚੋਣ ਮੁਹਿੰਮ ਦੀਆਂ ਕਰ ਰਿਹਾ, ਤੇ ਦੂਜੇ ਪਾਸੇ ਪੁਲਿਸ ਦੇ ਉੱਤੇ ਕਿਸ ਚੀਜ਼ ਦਾ ਦਬਾਅ ਆ ਕਿ ਜਿਹੜਾ ਅਜੇ ਤੱਕ ਉਹ ਵਿਅਕਤੀ ਗ੍ਰਿਫਤਾਰ ਨਹੀਂ ਹੋਇਆ। ਹੁਣ ਇਸ ਮੁੱਦੇ ਤੇ ਦੇਖੋ ਕਿ ਸਿਆਸਤ ਕਿਸ ਤਰੀਕੇ ਨਾਲ ਭੱਖਦੀ ਆ। ਪਰ ਹਾਂ, ਸੁਖਪਾਲ ਸਿੰਘ ਖਹਿਰੇ ਨੇ ਇੱਕ ਵਾਰੀ ਇਹ ਖੁਲਾਸੇ ਕਰਕੇ ਮੀਤ ਹੇਅਰ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਵਾਸਤੇ ਜਿਹੜੀਆਂ ਮੁਸ਼ਕਲਾਂ ਨੇ ਉਹ ਜ਼ਰੂਰ ਖੜੀਆਂ ਕਰ ਦਿੱਤੀਆਂ ਨੇ। ਹੁਣ ਵੇਖਦੇ ਹਾਂ ਕਿ ਸਰਕਾਰ ਇਹਦੇ ਸੰਬੰਧੀ ਆਪਣਾ ਪੱਖ ਜਿਹੜਾ ਕੀ ਪੇਸ਼ ਕਰਦੀ ਹੈ। ਜੀ ਬਿਲਕੁਲ ਬਿਲਕੁਲ, ਚਲੋ ਇਹ ਬਹੁਤ ਕਸੂਤੀ ਸਥਿਤੀ ਦੇ ਵਿੱਚ ਫਸ ਚੁੱਕੇ ਆ ਮੰਤਰੀ ਮੀਤ ਹੇਅਰ ਜਿਹੜੇ ਆ। ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਤੇ ਇੱਕ ਜਿਹੜੀ ਫੋਟੋ ਵੀ ਸਾਂਝੀ ਕੀਤੀ ਹੈ ਜਿਹੜੇ ਸਬੂਤ ਵਜੋਂ ਉਹਨਾਂ ਨੇ ਨਾਂ ਲਾਈ ਹੈ। ਤਾਂ ਬਿਲਕੁਲ ਤੁਸੀਂ ਅਣਖੀ ਸਾਹਿਬ ਸਹੀ ਗੱਲਾਂ ਕਹੀਆਂ ਨੇ ਕੀ ਪੁਲਿਸ ਦੇ ਦਬਾਅ ਹੈਗਾ ਜਿਹੜਾ ਉਸ ਭੋਗੜੇ ਵਿਅਕਤੀ ਨੂੰ ਜਿਹੜੇ ਉਹ ਫੜ ਨਹੀਂ ਰਹੇ, ਔਰ ਕੀ ਦਬਾਅ ਜਾਂ ਗੱਲ ਕਰੀਏ ਕਿ ਕੀ ਰਿਸ਼ਤਾ ਮੰਤਰੀ ਮੀਤ ਹੇਅਰ ਦਾ ਹੈਗਾ ਉਹਦੇ ਨਾਲ ਜਿਹੜਾ ਇਸ ਤਰੀਕੇ ਨਾਲ ਖੁੱਲੇ ਆਮ ਵਿਆਹ ਦੇ ਵਿੱਚ ਵੀ ਉਹਨਾਂ ਦੇ ਆਉਂਦਾ ਹੈ। ਔਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਇਹ ਚੋਣ ਪ੍ਰਚਾਰ ਵੀ ਸ਼ਰੇਆਮ ਕਰਦਾ ਨਜ਼ਰ ਆਉਂਦਾ ਕਿ ਗ੍ਰਿਫਤਾਰੀ ਕਿਤੇ ਇਹਦੇ ਕਰਕੇ ਤਾਂ ਨਹੀਂ ਜਿਹੜੀ ਹੋ ਰਹੀ ਮੰਤਰੀ ਮੀਤ ਹੇਅਰ ਦੇ ਕਰਕੇ, ਇਹ ਵੀ ਜਿਹੜੀ ਬਹੁਤ ਇੱਕ ਚਰਚਾ ਦਾ ਜਿਹੜਾ ਉਹ ਵਿਸ਼ਾ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਕਰ ਲੈਂਦੇ ਹਾਂ। ਕਾਂਗਰਸ ਨੇ ਬੀਤੀ ਰਾਤ ਦੋ ਟਿਕਟਾਂ ਦੀ ਅਨਾਊਂਸਮੈਂਟ ਜਿਹੜੀ ਕੀਤੀ ਹੈ, ਔਰ ਹੁਸ਼ਿਆਰਪੁਰ ਤੋਂ ਯਾਮਨੀ ਗੌਮਰ ਨੂੰ ਟਿਕਟ ਦਿੱਤੀ ਗਈ ਹੈ ਔਰ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੂ ਕੇ ਨੂੰ ਟਿਕਟ ਦਿੱਤੀ ਗਈ। ਹਾਲਾਂਕਿ ਚਲੋ ਪਾਰਟੀ ਨੇ ਆਪਣੇ ਪੱਧਰ ਤੇ ਟਿਕਟਾਂ ਦੇਣੀਆਂ ਨੇ, ਉਹਨਾਂ ਦੀ ਆਪਣੀ ਮਰਜ਼ੀ ਹੈ ਕਿਹਨੂੰ ਦੇਣੀਆਂ ਜਾਂ ਕਿਹਨੂੰ ਨਹੀਂ ਦੇਣੀਆਂ। ਪਰ ਇਹਨਾਂ ਟਿਕਟਾਂ ਦੀ ਅਨਾਊਂਸਮੈਂਟ ਤੋਂ ਬਾਅਦ ਅਣਖੀ ਸਾਹਿਬ ਪੂਰੇ ਪੰਜਾਬ ਦੇ ਅੰਦਰ
ਪੱਤਰਕਾਰ ਭਾਈਚਾਰੇ ਦੇ ਵਿੱਚ ਚਰਚਾ ਚੱਲ ਪਈ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਪਈ ਹੈ, ਲੋਕਾਂ ਦੇ ਵਿੱਚ ਚਰਚਾ ਚੱਲ ਪਈ ਹੈ ਕਿ ਜਿਸ ਤਰੀਕੇ ਦੀਆਂ ਟਿਕਟਾਂ ਦਿੱਤੀਆਂ ਦੋਵਾਂ ਸੀਟਾਂ ਤੇ, ਇਸ ਤੋਂ ਬਿਹਤਰ ਕੈਂਡੀਡੇਟ ਦਿੱਤੇ ਜਾ ਸਕਦੇ ਔਰ ਜਿਹਦੇ ਨਾਲ ਕਾਂਗਰਸ ਜਿੱਤ ਸਕਦੀ ਸੀ ਇਹਨਾਂ ਸੀਟਾਂ ਨੂੰ ਤੇ, ਪਰ ਕੁਝ ਚਰਚਾਵਾਂ ਇਹ ਨੇ ਕਿ ਸ਼ਾਇਦ ਇਹ ਸੀਟਾਂ ਇਸ ਕਰਕੇ ਇਸ ਤਰੀਕੇ ਦੇ ਨਾਲ ਐਲਾਨ ਕੀਤੀਆਂ ਗਈਆਂ ਜਿਹੜੀਆਂ ਪਹਿਲੀ ਨਜ਼ਰੇ ਲੱਗ ਰਿਹਾ ਕਿ ਭਾਈ ਇਹ ਹੈ ਕੌਣ ਹੈ, ਯਾਮਨੀ ਗੋਮਰ ਕੌਣ ਹੈ, ਅਮਰਜੀਤ ਕੌਰ ਸਾਹੂ ਕਿ ਇਹਨੂੰ ਲੋਕ ਜਾਣਦੇ ਆ ਪਰ ਓਨਾ ਨਹੀਂ ਜਾਣਦੇ, ਤਾਂ ਲੋਕ ਜਿਹੜੇ ਇਹ ਚੀਜ਼ ਦੇਖ ਰਹੇ ਆ ਕਿ ਭਾਈ ਇਹ ਹੈ ਕੌਣ ਨੇ, ਤਾਂ ਲੋਕ ਸੋਚਦੇ ਆ ਕਿ ਇਸ ਤੋਂ ਬਿਹਤਰ ਕੈਂਡੀਡੇਟ ਦਿੱਤੇ ਜਾ ਸਕਦੇ ਸੀ। ਕੁਝ ਚਰਚਾ ਇਹ ਹੈ ਕਿ ਇਹ ਜਿਹੜੇ ਕੈਂਡੀਡੇਟ ਇਸ ਕਰਕੇ ਸੌਖੇ ਦਿੱਤੇ ਜਾ ਰਹੇ ਆ ਕਿ ਭਾਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹਿਡਨ ਅਲਾਇੰਸ ਹੈ ਔਰ ਇੱਕ ਦੂਜੇ ਦੇ ਖਿਲਾਫ ਜਿਹੜੇ ਉਹ ਕਮਜ਼ੋਰ ਕੈਂਡੀਡੇਟ ਖੜੇ ਕਰ ਰਹੇ ਆ, ਇਹੋ ਜਿਹੀ ਚਰਚਾ ਵੀ ਅਣਖੀ ਸਾਹਿਬ ਚੱਲ ਪਈ। ਸੁਖਵਿੰਦਰ ਜੀ, ਜਿਹੜੇ ਤੁਸੀਂ ਦੋ ਨਾਮ ਲਏ ਨੇ ਯਾਮਨੀ ਗੋਮਰ ਦਾ ਔਰ ਦੂਜੇ ਪਾਸੇ ਅਮਰਜੀਤ ਕੌਰ ਸਾਹੋਕੇ ਦਾ, ਜਿੱਥੋਂ ਜਿੱਥੋਂ ਹਲਕਿਆਂ ਤੇ ਇਹ ਖਲੋਤੇ ਨੇ ਜਿੱਥੇ ਕਾਂਗਰਸ ਨੇ ਟਿਕਟਾਂ ਦਿੱਤੀਆਂ ਨੇ ਉੱਥੇ ਉਹਨਾਂ ਹਲਕਿਆਂ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਬੜੇ ਅਸੀਂ ਕਹਿ ਸਕਦੇ ਕਿ ਮੁੱਖ ਮੰਤਰੀ ਸਾਹਿਬ ਦੇ ਖਾਸਮ ਖਾਸ ਨੇ ਤੇ ਕਾਂਗਰਸ ਪਾਰਟੀ ਵਿੱਚੋਂ ਇੱਕ ਪਾਸੇ ਆਇਆ ਵੀ ਹੈ, ਇੱਕ ਪਾਸੇ ਤਾਂ ਫਰੀਦਕੋਟ ਤੋਂ ਕਰਮਜੀਤ ਅਨਮੋਲ ਹਨ, ਦੂਸਰੇ ਪਾਸੇ ਰਾਜਕੁਮਾਰ ਚੱਬੇਵਾਲ ਜਿਹੜੇ ਕਾਂਗਰਸ ਤੋਂ ਆਏ ਨੇ। ਉਹਨਾਂ ਦੇ ਮੁਕਾਬਲੇ ਜੇਕਰ ਅਜਿਹੇ ਉਮੀਦਵਾਰਾਂ ਨੂੰ ਖਿਲਾਰ ਦਿੱਤਾ ਜਾਂਦਾ ਤੇ ਜਿਹੜੀ ਤੁਸੀਂ ਆਪਣੇ ਸਵਾਲ 'ਚ ਹਿਡਨ ਕੰਪਰੋਮਾਈਜ਼ ਦੀ ਗੱਲ ਕੀਤੀ ਹੈ, ਸਿੱਧੂ ਸਾਹਿਬ ਹਿਡਨ ਤਾਂ ਕੰਪਰੋਮਾਈਜ਼ ਰਹਿ ਹੀ ਨਹੀਂ ਗਿਆ, ਉਹ ਕੰਪਰੋਮਾਈਜ਼ ਤਾਂ ਦਿੱਲੀ ਪੰਜਾਬ ਤੋਂ ਬਾਹਰ ਤਾਂ ਸ਼ਰੇਆਮ ਹੀ ਹੈਗਾ। ਤਾਂ ਹੁਣ ਅਜਿਹੀਆਂ ਸਥਿਤੀਆਂ ਦੇ ਵਿੱਚ ਕਿ ਜਦੋਂ ਇੰਡੀਆ ਅਲਾਇੰਸ ਦਾ ਆਮ ਆਦਮੀ ਪਾਰਟੀ ਵੀ ਹਿੱਸਾ ਤੇ ਕਾਂਗਰਸ ਪਾਰਟੀ ਵੀ ਹਿੱਸਾ ਪੰਜਾਬ ਤੋਂ ਬਾਹਰ, ਤੇ ਪੰਜਾਬ ਦੇ ਵਿੱਚ ਇੱਕ ਕਿਸਮ ਦਾ ਫਿਕਸ ਮੈਚ ਜਿਹੜਾ ਉਹ ਖੇਡਿਆ ਜਾਣਾ, ਕੁਝ ਸੀਟਾਂ ਤੇ ਲੱਗਦਾ ਕਿ ਕੰਪਰੋਮਾਈਜ਼ ਹੋ ਚੁੱਕਾ ਕਿ ਤੁਸੀਂ ਇੱਥੇ ਮਜ਼ਬੂਤ ਕੈਂਡੀਡੇਟ ਖਿਲਾਰ ਦਿਓ, ਇੱਥੋਂ ਅਸੀਂ ਕਮਜ਼ੋਰ ਕੈਂਡੀਡੇਟ ਖਿਲਾਰ ਦਿੰਦੇ। ਹੁਣ ਇਹ ਜਿਹੜੇ ਦੋ ਨਾਮ ਨੇ ਇਹਦੇ, ਇਹ ਦੋ ਨਾਮ ਯਾਮਨੀ ਗੋਬਰ ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉਹ ਟਿਕਟ ਜਿਹੜੀ ਉਹ ਲੜ ਚੁੱਕੇ ਨੇ ਤੇ ਚੰਗੀਆਂ ਵੋਟਾਂ ਜਿਹੜੀਆਂ ਨਹੀਂ ਨੇ, ਬਾਅਦ 'ਚ ਉਹ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਜਾਂਦੇ ਆ। ਦੂਜੇ ਪਾਸੇ ਬੀਬੀ ਅਮਰਜੀਤ ਕੌਰ ਨੇ, ਉਹਨਾਂ ਦਾ ਸ਼ਾਇਦ ਉਹਨਾਂ ਨਾਮ ਨਹੀਂ ਹੈਗਾ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ। ਤਾਂ ਇੱਕ ਕਿਸਮ ਦੇ ਕਾਂਗਰਸ ਪਾਰਟੀ ਨੇ ਕਮਜ਼ੋਰ ਕੈਂਡੀਡੇਟ ਲੱਗਦਾ ਕਿ ਕਿਸੇ ਸਮਝੌਤੇ ਦੇ ਤਹਿਤ ਜਿਹੜੇ ਉਹ ਇਹਨਾਂ ਦਾ ਨਾਮ ਜਿਹੜਾ ਐਲਾਨ ਦਿੱਤਾ। ਹੁਣ ਦੂਸਰੇ ਪਾਸੇ ਇਹ ਵੇਖਣਾ ਕਿ ਆਮ ਆਦਮੀ ਪਾਰਟੀ ਦੇ ਤੇ ਚਲੋ ਮਜ਼ਬੂਤ ਕੈਂਡੀਡੇਟ ਆਪਣੇ ਵੱਲੋਂ ਖਿਲਾਰੇ, ਉਹਨਾਂ ਦੇ ਸਾਰੇ ਮਜ਼ਬੂਤ ਹਨ ਜਾਂ ਨਹੀਂ ਹਨ ਉਹ ਤਾਂ ਸਮਾਂ ਦੱਸੇਗਾ, ਪਰ ਕਾਂਗਰਸ ਪਾਰਟੀ ਦੀ ਇਹ ਜਿਹੜੀ ਸੋਚ ਹੈ ਜਿਸ ਤਰੀਕੇ ਨਾਲ ਮੁਹੰਮਦ ਸਦੀਕ ਦੀ ਟਿਕਟ ਜਿਹੜੀ ਉੱਥੋਂ ਕੱਢ ਦਿੱਤੀ ਗਈ ਹੈ, ਉਹੋ ਜਿਹੀ ਸਥਿਤੀ ਨੇ ਉੱਥੇ ਇੱਕ ਸੋਲਿਡ ਕੈਂਡੀਡੇਟ ਜਿਹੜਾ ਉਹ ਭੇਜਿਆ ਜਾ ਸਕਦਾ ਸੀ, ਕਾਂਗਰਸ ਪਾਰਟੀ ਕਰ ਸਕਦੀ ਸੀ। ਪਰ ਲੱਗਦਾ ਕਿ ਜਿਹੜੀਆਂ ਚਰਚਾਵਾਂ ਨੇ ਇਹ ਜਾਣ ਬੁੱਝ ਕੇ ਕੰਪਰੋਮਾਈਜ਼ ਜਿਹੜਾ ਹਿਡਨ ਕੰਪਰੋਮਾਈਜ਼ ਹੋਇਆ ਕਿ ਠੀਕ ਆ ਵੀ ਕੁਝ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੜਤ ਆ ਉਹ ਚਾਹੀਦੀ ਹੈ, ਇਹਨਾਂ ਉਮੀਦਵਾਰਾਂ ਨੂੰ ਐਲਾਨ ਦਿੱਤਾ ਜਾਵੇ, ਤਾਂ ਸ਼ਾਇਦ ਉਸੇ ਹੀ ਕਰਕੇ ਹੀ ਇਹ ਦੋ ਜਿਹੜੇ ਕਾਂਗਰਸ ਨੇ ਮਹਿਲਾ ਉਮੀਦਵਾਰਾਂ ਦਾ ਜਿਹੜਾ ਐਲਾਨ ਕੀਤਾ। ਜਦੋਂ ਕਿ ਦੂਸਰੇ ਪਾਸੇ ਜੇ ਮੈਂ ਗਲਤ ਨਾ ਹੋਇਆ ਤਾਂ ਪੰਜਾਂ ਉਮੀਦਵਾਰਾਂ ਦਾ ਅਜੇ ਐਲਾਨ ਹੋਣਾ ਬਾਕੀ ਹੈਗਾ, ਤੇ ਉਹਦੇ ਸੰਬੰਧੀ ਇਹ ਪਤਾ ਲੱਗਾ ਕਿ ਉੱਥੇ ਜੇ ਉਹ ਨਹੀਂ ਹੋ ਰਹੇ ਪੰਜਾਂ ਸੀਟਾਂ ਦੇ ਨਾਵਾਂ ਤਾਂ ਉੱਥੇ ਧੜੇਬੰਦੀ ਜਿਹੜੀ ਆ ਕਾਂਗਰਸ ਦੀ ਉਹ ਜ਼ਿਆਦਾ ਡੋਮੀਨੇਟ ਕਰ ਰਹੀ ਆ, ਤੇ ਜਿਸ ਕਰਕੇ ਕਾਂਗਰਸ ਦੀ ਹਾਈਕਮਾਨ ਨੇ ਉਹ ਜਿਹੜਾ ਅਜੇ ਪੈਂਡਿੰਗ ਜਿਹੜਾ ਰੱਖਿਆ। ਹੁਣ ਸਥਿਤੀ ਇਹ ਆ ਕਿ ਜੇਕਰ ਇਹ ਦੋ ਨਾਂ ਜਿਹੜੇ ਪੰਜ ਨਾਂ ਜਿਹੜੇ ਜਿਹਨਾਂ ਨੂੰ ਅਜੇ ਐਲਾਨ ਕਰਨਾ, ਕਾਂਗਰਸ ਹਾਈਕਮਾਨ ਨੂੰ ਏਡੀ ਜ਼ਰੂਰਤ ਕੀ ਪੈ ਗਈ ਕਿ ਇਹਨਾਂ ਦਾ ਨਾਮ ਪਹਿਲਾਂ ਉਹਨਾਂ ਤੋਂ ਕਰ ਦਿੱਤਾ ਜਾਵੇ, ਜਦੋਂ ਕਿ ਗੁਰਦਾਸਪੁਰ ਸੀਟ ਜਿਹੜੀ ਬੜੀ ਹੌਟ ਸੀਟ ਮੰਨੀ ਜਾ ਰਹੀ ਹੈ, ਉੱਥੋਂ ਅਜੇ ਕਾਂਗਰਸੀ ਉਮੀਦਵਾਰ ਦਾ ਨਾਮ ਜਿਹੜਾ ਅਜੇ ਤੱਕ ਨਹੀਂ ਆਇਆ। ਉਹ ਸਥਿਤੀ ਲੁਧਿਆਣੇ ਦੀ ਆ, ਲੁਧਿਆਣੇ ਵੀ ਕਾਂਗਰਸ ਉਮੀਦਵਾਰ ਦਾ ਨਾਮ ਜਿਹੜਾ ਨਹੀਂ ਆਇਆ, ਤੇ ਜਦੋਂ ਕਿ ਇਹਨਾਂ ਹਲਕਿਆਂ ਨੂੰ ਆਮ ਆਦਮੀ ਪਾਰਟੀ ਜਾਂ ਬਾਕੀ ਪਾਰਟੀਆਂ ਨੇ ਉਮੀਦਵਾਰ ਖੜੇ ਜਿਹੜੇ ਕਰ ਦਿੱਤੇ ਆ। ਹੁਣ ਕਾਂਗਰਸ ਹਾਈਕਮਾਨ ਦੀ ਇਹਨਾਂ ਦੋ ਮਹਿਲਾਵਾਂ ਨੂੰ ਨਾਵਾਂ ਨਾਲ ਡਿਕਲੇਅਰ ਕਰਨ ਦੀ ਕਾਹਲੀ ਦੇ ਪਿੱਛੇ ਕੀ ਕਾਰਨ ਆ ਸਿੱਧੂ ਸਾਹਿਬ? ਉਹ ਕਾਹਲੀ ਦੇ ਕਾਰਨ ਦੱਸਦੇ ਆ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜਾ ਹਿਡਨ ਕੰਪਰੋਮਾਈਜ਼ ਹੋਇਆ ਉਹਦੇ ਤਹਿਤ ਆਮ ਆਦਮੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਵਾਸਤੇ ਹੀ ਜਿਹੜਾ ਇਹ ਕਾਂਗਰਸ ਪਾਰਟੀ ਵੱਲੋਂ ਇਹ ਦੋ ਨਾਮ ਜਿਹੜੇ ਐਲਾਨੇ ਗਏ ਨੇ। ਇਹਨਾਂ ਦੋ ਨਾਮ ਐਲਾਨੇ ਜਾਣ ਦੇ ਬਾਵਜੂਦ ਵੀ ਕੋਈ ਕਾਂਗਰਸ ਪਾਰਟੀ ਦੇ ਵਿੱਚ ਜਾਂ ਕਿਸੇ ਵੀ ਪਾਸੇ ਦੇ
ਕੋਈ ਪ੍ਰਤੀਕਰਮ ਕੋਈ ਉਹੋ ਜਿਹਾ ਨਹੀਂ ਸਾਹਮਣੇ ਆਇਆ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਣਾ ਅੰਕਲ ਮਹਿੰਦਰ ਸਿੰਘ ਕੇਪੀ ਨੂੰ ਅਕਾਲੀ ਦਲ 'ਚ ਸ਼ਾਮਲ ਕਰਕੇ ਇੱਕਦਮ ਪ੍ਰਤੀਕਰਮ ਖਬਰਾਂ ਚਰਚਾਵਾਂ ਬਣੀਆਂ ਔਰ ਇਹ ਦੋ ਨਾਵਾਂ ਦੀ ਤਾਂ ਖਬਰ ਹੀ ਸੁਖਵਿੰਦਰ ਜੀ ਕਿਤੇ ਦੀ ਨਜ਼ਰ ਆਈ, ਇੱਕ ਮਹਿਜ ਇੱਕ ਸਿੰਗਲ ਕਾਲਮ ਦੀ ਜਿਹੜੀ ਖਬਰ ਸੀ ਉਹ ਲੱਗੀ ਤਾਂ ਸਾਫ ਜ਼ਾਹਿਰ ਕੁਝ ਇਸ ਤਰੀਕੇ ਦਾ ਹੁੰਦਾ ਕਿ ਕਿਤੇ ਨਾ ਕਿਤੇ ਸ਼ਾਇਦ ਜਿਹੜਾ ਹਿਡਨ ਕੰਪਰੋਮਾਈਜ਼ ਜਿਹੜਾ ਹੋਇਆ ਉਹਦੇ ਤਹਿਤ ਹੀ ਜਿਹੜੇ ਇਹ ਨਾਮ ਜਿਹੜੇ ਨੇ ਅੱਲਾ ਨਿਕਲੇ ਜੀ। ਬਿਲਕੁਲ ਬਿਲਕੁਲ, ਤਾਂ ਦੇਖਦੇ ਹਾਂ ਕਿ ਕਾਂਗਰਸ ਇਹਦੇ ਵਿੱਚੋਂ ਕਿਵੇਂ ਨਿਕਲਦੀ ਆ, ਹਾਲਾਂਕਿ ਹੈ ਕਿ ਨਹੀਂ ਹੈ ਪਰ ਇਹ ਸਮਾਂ ਦੱਸੇਗਾ। ਪਰ ਇਹ ਜੋ ਜਿਵੇਂ ਕਹਿੰਦੇ ਹੁੰਦੇ ਨਾ ਕਿ ਮੌਕਾ ਇਹ ਵਾਰਦਾਤ ਤੋਂ ਜਿਹੜੇ ਸਬੂਤ ਮਿਲਦੇ ਆ ਉਹ ਇਸ਼ਾਰਾ ਇਸ ਵਾਲੇ ਪਾਸੇ ਕਰਦੇ ਆ, ਉਸ ਤਰੀਕੇ ਦੇ ਨਾਲ ਜੋ ਇਹ ਚੀਜ਼ਾਂ ਚੱਲ ਰਹੀਆਂ ਨੇ ਉਹ ਇਸ਼ਾਰਾ ਇਸ ਵਾਲੇ ਪਾਸੇ ਹੀ ਕਰ ਰਹੀਆਂ ਨੇ। ਔਰ ਖੁਦ ਕਾਂਗਰਸ ਦੇ ਲੀਡਰ ਵੀ ਵੱਡੇ ਜਿਹੜੇ ਦੱਬੀ ਜਵਾਨ ਦੇ ਵਿੱਚ ਇਹ ਗੱਲਾਂ ਕਰ ਰਹੇ ਆ ਕਿ ਯਾਰ ਇਹ ਟਿਕਟਾਂ ਸਾਡੀ ਪਾਰਟੀ ਦੇ ਵੱਲੋਂ ਗਲਤ ਦੇ ਦਿੱਤੀਆਂ ਗਈਆਂ ਨੇ। ਔਰ ਇਸ ਤੋਂ ਪਹਿਲਾਂ ਜੀਤ ਮਹਿੰਦਰ ਵਾਲੀ ਸੀਟ ਤੇ ਵੀ ਅਜਿਹੇ ਇਲਜ਼ਾਮ ਜਿਹੜੇ ਲੱਗ ਚੁੱਕੇ ਨੇ ਕਿ ਭਾਈ ਇਹ ਅਕਾਲੀ ਦਲ ਨੂੰ ਫਾਇਦਾ ਪਹੁੰਚਾਉਣ ਕਰਕੇ ਆ। ਪਰ ਮੈਨੂੰ ਲੱਗਦਾ ਕਿ ਉਹ ਅਸੈਸਮੈਂਟ ਤਾਂ ਕੁਝ ਲੋਕਾਂ ਦੀ ਠੀਕ ਸੀ ਪਰ ਪਾਰਟੀ ਥੋੜੀ ਜਿਹੀ ਗਲਤ ਕਹਿਣ ਲਈ ਮਿਲਦਾ, ਅਕਾਲੀ ਦਲ ਕਹਿਣ ਲਈ, ਪਰ ਕਹਿਣਾ ਉੱਥੇ ਆਮ ਆਦਮੀ ਪਾਰਟੀ ਚਾਹੀਦਾ ਸੀ। ਹੁਣ 3 ਸੀਟਾਂ 8 ਦੇ ਵਿੱਚੋਂ 3 ਸੀਟਾਂ ਤੇ ਸਿੱਧੇ ਤੌਰ ਤੇ ਇਹ ਗੱਲ ਕਹੀ ਜਾ ਰਹੀ ਆ ਕਿ ਇਹ ਸੌਖੇ ਕੈਂਡੀਡੇਟ ਜਿਹੜੇ ਦਿੱਤੇ, ਕਿਉਂਕਿ ਬਹੁਤ ਅਹਿਮ ਕੈਂਡੀਡੇਟ ਨੇ ਗੁਰਮੀਤ ਸਿੰਘ ਖੁੜੀਆਂ, ਔਰ ਉਹਨਾਂ ਦਾ ਜਿੱਤਣਾ ਔਰ ਬਠਿੰਡਾ ਸੀਟ ਜਿੱਤਣਾ ਭਗਵੰਤ ਮਾਨ ਵਾਸਤੇ ਬੜਾ ਜ਼ਰੂਰੀ ਹੈ। ਔਰ ਜੇ ਗੱਲ ਕਰੀਏ ਤਾਂ ਫਰੀਦਕੋਟ ਤੋਂ ਕਰਮਜੀਤ ਅਨਮੋਲ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਉਹ ਵੀ ਬੜੇ ਜ਼ਰੂਰੀ ਹੈ। ਹੁਸ਼ਿਆਰਪੁਰ ਤੇ ਵੀ ਅਜਿਹੀ ਜਿਹੜੀਆਂ ਗੱਲਾਂ ਉੱਠ ਰਹੀਆਂ ਨੇ ਕਿ ਭਾਈ ਇਹਨਾਂ ਦਾ ਜਿਹੜਾ ਹਿਡਨ ਕੰਪਰੋਮਾਈਜ਼ ਹੋ ਚੁੱਕਿਆ। ਤਾਂ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਇਹ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਇਕੱਲੇ ਵਿਚਾਰੇ ਲੱਗੇ ਪਏ ਨੇ, ਜਿੰਨਾ ਕੁ ਉਹਨਾਂ ਨੂੰ ਸਹਿਯੋਗ ਐਮਐਲਏ ਉਮਲਿਆਂ ਦਾ ਮਿਲ ਰਿਹਾ ਉਹਨਾਂ ਕੁ ਲੱਗੇ ਪਏ ਨੇ। ਮੁੱਖ ਮੰਤਰੀ ਸਾਹਿਬ ਬਾਹਰ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਆ ਔਰ ਇੱਥੇ ਉਹ ਕੈਂਡੀਡੇਟ ਜਿਹੜੇ ਇਕੱਲੇ ਹੀ ਲੱਗੇ ਹੋਏ ਆ, ਉਹ ਪਰੇਸ਼ਾਨ ਨੇ, ਮੁੱਖ ਮੰਤਰੀ ਸਾਹਿਬ ਬਾਹਰ ਨੇ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕਿਵੇਂ ਇਹ ਪ੍ਰਚਾਰ ਜਿਹੜਾ ਉਹ ਕਰ ਰਹੇ ਨੇ ਆਪਾਂ? ਸੁਖਵਿੰਦਰ ਜੀ, ਅਗਰ ਵੇਖਿਆ ਜਾਏ ਤਾਂ ਵਾਕਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ, ਲੋਕ ਸਭਾ ਦੇ ਉਮੀਦਵਾਰਾਂ ਦੀ ਜਿਹੜੀ ਸਥਿਤੀ ਆ ਬੜੀ ਤਰਸਯੋਗ ਬਣੀ ਹੈ। ਤਾਂ ਇਸ ਤਰ੍ਹਾਂ ਲੱਗ ਰਿਹਾ ਉਮੀਦਵਾਰਾਂ ਦੀ ਗੱਲ ਤਾਂ ਸੁਖਵਿੰਦਰ ਜੀ ਨਾ ਹੀ ਕਰੀਏ, ਜੇਕਰ ਅਸੀਂ ਸਮੁੱਚੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕਮਾਂਡਹੀਣ ਲੱਗ ਰਹੀ ਹੈ, ਜਿਹੜਾ ਸ਼ਬਦ ਤੁਸੀਂ ਭੂਮਿਕਾ 'ਚ ਵਰਤਿਆ। ਔਰ ਕਮਾਂਡਹੀਣ ਦਾ ਪ੍ਰਭਾਵ ਜਿਹੜਾ ਉਹ ਇਹਨਾਂ ਉਮੀਦਵਾਰਾਂ ਦੀ ਜਿਹੜੀ ਚੋਣ ਮੁਹਿੰਮ ਤੇ ਸਾਫ਼ ਜਿਹੜਾ ਦਿਖਾਈ ਦੇ ਰਿਹਾ। ਉਸ ਦਾ ਕਾਰਨ ਇਹ ਹੈ ਕਿ ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਪਰ ਦੇ ਲੀਡਰ ਨੇ, ਚਾਹੇ ਅਰਵਿੰਦ ਕੇਜਰੀਵਾਲ ਨੇ, ਚਾਹੇ ਮਨੀਸ਼ ਸਿਸੋਦੀਆ ਨੇ, ਚਾਹੇ ਰਾਘਵ ਚੱਡਾ ਨੇ, ਹੋਰ ਕਈ ਨਾਮ ਲੈ ਲਓ ਜਿਹੜੀ ਟੌਪ ਦੀ ਲੀਡਰਸ਼ਿਪ ਆ, ਕਈ ਦੇ ਜੇਲ੍ਹ ਦੇ ਅੰਦਰ ਚਲੇ ਗਏ ਨੇ, ਮਨੀਸ਼ ਸਿਸੋਦੀਆ ਵੀ ਆ, ਅਰਵਿੰਦ ਕੇਜਰੀਵਾਲ ਵੀ ਆ, ਰਾਘਵ ਚੱਡੂ ਹੁਣਾਂ ਦਾ ਪਤਾ ਕੋਈ ਨਹੀਂ, ਬਾਕੀ ਜਿਹੜੇ ਸੰਜੇ ਸਿੰਘ ਹੋਣੀ ਆ ਉਹ ਤਾਜ਼ੇ ਤਾਜ਼ੇ ਬਾਹਰ ਆਏ ਆ। ਤਾਂ ਉਹਨਾਂ ਉੱਤੇ ਬੋਝ ਜਿਹੜਾ ਪੰਜਾਬ ਤੋਂ ਇਲਾਵਾ ਜਿਹੜਾ ਦੂਜੇ ਪਾਸੇ ਦਾ ਵੀ ਬੋਝ ਹੈਗਾ, ਜਿਹੜੀ ਟੌਪ ਦੀ ਲੀਡਰਸ਼ਿਪ ਆ ਉਹਦੀ ਘਾਟ ਜਿਹੜੀ ਆਮ ਆਦਮੀ ਪਾਰਟੀ ਨੂੰ ਮਹਿਸੂਸ ਜਿਹੜੀ ਹੋ ਰਹੀ ਹੈ। ਪੰਜਾਬ ਦੇ ਸੰਦਰਭ 'ਚ ਗੱਲ ਕਰ ਲਓ ਕਿ ਪੰਜਾਬ ਦੇ ਵਿੱਚ ਜਿਹੜੇ 13 ਉਮੀਦਵਾਰ ਇਹਨਾਂ ਨੇ ਐਲਾਨੇ ਆ, ਉਹਨਾਂ ਦੇ ਵਿੱਚ ਕੁਝ ਮੰਤਰੀ ਆ, ਕੁਝ ਵਿਧਾਇਕ ਨੇ, ਤੇ ਜ਼ਿਆਦਾਤਰ ਉਹ ਵਿਅਕਤੀ ਨੇ ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਲੜਨ ਦਾ ਤਜਰਬਾ ਨਹੀਂ ਹੈਗਾ, ਕਿਉਂਕਿ ਇੱਕ ਲੋਕ ਸਭਾ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਹੁੰਦੇ, ਇੱਕ ਵੱਡੀ ਚੋਣ ਹੁੰਦੀ ਹੈ। ਤਾਂ ਉਹ ਸਭ ਕਾਸੇ ਦੇ ਵਿੱਚ ਇੱਕ ਤਾਂ ਇਹ ਆ ਕਿ ਉਹਨਾਂ ਨੂੰ ਤਜਰਬਾ ਕੋਈ ਨਹੀਂ, ਦੂਜੇ ਪਾਸੇ ਭਗਵੰਤ ਮਾਨ ਤੋਂ ਇਲਾਵਾ ਆਮ ਆਦਮੀ ਪਾਰਟੀ ਕੋਲ ਪੰਜਾਬ ਦੇ ਵਿੱਚ ਕੋਈ ਚਿਹਰਾ ਹੀ ਨਹੀਂ ਹੈਗਾ ਕਿ ਜਿਹੜਾ ਉਹਨਾਂ ਦੀ ਚੋਣ ਮੁਹਿੰਮ ਨੂੰ ਸਾਂਭ ਸਕੇ, ਚੋਣ ਮੁਹਿੰਮ ਨੂੰ ਚਲਾ ਸਕੇ, ਜਿਸ ਤਰ੍ਹਾਂ 2022 ਦੀਆਂ ਚੋਣਾਂ ਦੇ ਵਿੱਚ ਭਗਵੰਤ ਮਾਨ ਨੇ ਚੋਣ ਮੁਹਿੰਮ ਜਿਹੜੀ ਸਾਂਭੀ ਸੀ। ਇਸ ਵੇਲੇ ਭਗਵੰਤ ਮਾਨ ਹੁਣੀ ਪੰਜਾਬ ਦੀ ਬਜਾਏ ਜਿਹੜਾ ਅਸੀਂ ਕਹਿ ਸਕਦੇ ਕੌਮੀ ਪੱਧਰ ਦੀ ਰਾਜਨੀਤੀ ਨੂੰ ਤਰਜੀਹ ਦੇ ਰਿਹਾ, ਕਦੇ ਆਸਾਮ 'ਚ ਚਲੇ ਜਾਂਦੇ, ਕਦੇ ਗੁਜਰਾਤ 'ਚ ਚਲੇ ਜਾਂਦੇ ਆ, ਉੱਥੇ ਜਾ ਕੇ ਰੋਡ ਸ਼ੋਅ ਰੈਲੀਆਂ ਕਰਦੇ ਆ, ਪਰ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਹਾਜ਼ਰੀ ਹੈ, ਸ਼ਮੂਲੀਅਤ ਆ, ਉਹ 0 ਦੇ ਬਰਾਬਰ ਹੈਗੀ ਹੈ। ਦੂਸਰੇ ਪਾਸੇ ਉਹ ਵੀ ਐਲਾਨ ਕਰ ਚੁੱਕੇ ਕਿ ਮੈਂ ਕੇਵਲ ਵੱਡੇ ਰੋਡ ਸ਼ੋਵਾਂ ਦੇ ਵਿੱਚ, ਵੱਡੀਆਂ ਰੈਲੀਆਂ 'ਚ ਹੀ ਜਾਣਾ, ਉਸ ਤੋਂ ਇਲਾਵਾ ਮੈਂ ਕਿਸੇ ਹੋਰ ਜਿਹੜੀ ਚੋਣ ਮੁਹਿੰਮ ਜਿਹੜੀ ਆ ਉਹ ਨਹੀਂ ਕਰਨੀ, ਤੁਸੀਂ ਆਪਣੇ ਪੱਧਰ 'ਤੇ ਕਰੋ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਜਿਹੜੀ
ਪਤਾ ਲੱਗਾ ਕਿ ਜਿਸ ਤਰੀਕੇ ਨਾਲ ਵਿਧਾਇਕਾਂ ਨੇ ਜਾਂ ਮੰਤਰੀ ਜਿਹੜੇ ਉਮੀਦਵਾਰ ਉਹਨਾਂ ਕੋਲ ਟਾਈਮ ਮੰਗਦੇ ਆ, ਉਹ ਕਹਿੰਦੇ ਟਾਈਮ ਜਿਹੜਾ ਹੈ ਨਹੀਂ। ਹੁਣ ਇਸ ਸਭ ਕਾਸੇ ਦੇ ਵਿੱਚ ਉਮੀਦਵਾਰਾਂ ਦੀ ਜਿਹੜੀ ਸਥਿਤੀ ਆ ਉਹ ਤਰਸਯੋਗ ਬਣ ਗਈ ਹੈ। ਤਰਸ ਤੇ ਉਹਨੂੰ ਸਮੁੱਚੇ ਤੌਰ ਤੇ ਉਹ ਆਪਣੇ ਹਲਕਾ ਵਿਧਾਇਕਾਂ ਦੇ ਉੱਤੇ ਹੀ ਚੋਣ ਜਿਹੜੀ ਉਹ ਲੜਦੇ ਪਏ ਆ, ਕਿਉਂਕਿ ਵਿਧਾਇਕਾਂ ਨੂੰ ਹਾਈਕਮਾਨ ਵੱਲੋਂ ਜਿਸ ਤਰੀਕੇ ਨਾਲ ਕੱਲ੍ਹ ਅਸੀਂ ਗੱਲ ਕੀਤੀ ਕਿ ਮੈਸੇਜ ਆ ਗਿਆ ਕਿ ਜੇਕਰ ਇਹਨਾਂ ਚੋਣਾਂ ਦੇ ਨਤੀਜੇ ਮਾੜੇ ਹੋਏ ਤਾਂ ਤੁਹਾਡੇ ਮੁਕਾਬਲੇ ਹਲਕਾ ਜਿਹੜੇ ਇੰਚਾਰਜ ਆ ਉਹ ਨਿਯੁਕਤ ਕਰ ਦਿੱਤੇ ਜਾਣਗੇ। ਅਜਿਹੀ ਸਥਿਤੀ ਦੇ ਵਿੱਚ ਜਿਹੜੀ ਸਮੁੱਚੀ ਟੇਕ ਆ ਇਹਨਾਂ ਉਮੀਦਵਾਰਾਂ ਦੀ ਕੇਵਲ ਤੇ ਕੇਵਲ ਆਪਣੇ ਇਹਨਾਂ ਵਿਧਾਇਕਾਂ ਦੇ ਸਿਰ ਤੇ ਹੈਗੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਪਾਰਟੀ ਦਾ ਮੋਢੀ ਜਿਹੜਾ ਸੁਪਰੀਮ ਉਹ ਜੇਲ੍ਹ 'ਚ ਹੈ, ਟੌਪ ਦੀ ਲੀਡਰਸ਼ਿਪ ਅੰਦਰ ਹੈ, ਰਾਜ ਸਭਾ ਮੈਂਬਰ ਜਿਹੜੇ ਨੇ ਪੂਰਨ ਤੌਰ 'ਤੇ ਕਿਨਾਰਾਕਸ਼ੀ ਕਰਕੇ ਆਰਾਮ ਨਾਲ ਬਾਹਰ ਬੈਠੇ ਆ, ਰਾਘਵ ਚੱਡੇ ਵਰਗੇ ਬੰਦੇ ਜਿਹੜੇ ਉਹ ਬਾਹਰ ਚਲੇ ਗਏ ਆ, ਭਗਵੰਤ ਮਾਨ ਹੁਣੀ ਪੰਜਾਬ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਦੀ ਬਜਾਏ ਕੌਮੀ ਪੱਧਰ ਦੀ ਰਾਜਨੀਤੀ ਵਿੱਚ ਆਪਣੀ ਹਾਜ਼ਰੀ ਲਵਾਉਣ ਵਾਸਤੇ ਵਿਅਸਤ ਨਜ਼ਰ ਆ ਰਹੇ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਜਿਹੜੀ ਜੰਗ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਲੜੀ ਜਾਣੀ ਹੈ, ਸਿੱਧੂ ਸਾਹਿਬ ਇਹ ਬਿਨਾਂ ਹੀ ਕਮਾਂਡਰ ਤੋਂ ਲੜੀ ਜਾਣੀ ਹੈ। ਤਾਂ ਫਿਰ ਜਦੋਂ ਬਿਨਾਂ ਕਮਾਂਡਰ ਤੋਂ ਕੋਈ ਜੰਗ ਲੜੀ ਜਾਂਦੀ ਹੈ ਉਸ 'ਤੇ ਫਿਰ ਨਤੀਜੇ ਕੀ ਹੁੰਦੇ ਆ ਉਹ ਸਾਰਿਆਂ ਲੋਕਾਂ ਨੂੰ ਪਤਾ ਰਹਿੰਦਾ। ਪਰ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ 13-0 ਦੀ ਗੱਲ ਕਰਦੇ ਆ, ਔਰ ਆਮ ਆਦਮੀ ਪਾਰਟੀ ਦੀ ਜਿਹੜੀ ਹਾਈਕਮਾਨ ਆ ਉਹਨਾਂ ਨੇ ਵੀ ਇਹ ਜਿਹੜੀ ਪੂਰੀ ਚੋਣ ਜਿਹੜੀ ਆ ਭਗਵੰਤ ਮਾਨ ਦੇ ਚਿਹਰੇ 'ਤੇ ਲੜਨ ਦਾ ਜਿਹੜਾ ਐਲਾਨ ਕਰ ਦਿੱਤਾ। ਹੁਣ ਵੇਖਦੇ ਹਾਂ ਕਿ ਇਸ ਚੀਜ਼ ਨੂੰ ਸਭ ਪਾਸੇ ਨੂੰ ਭਗਵੰਤ ਮਾਨ ਹੁਣ ਕਿਸ ਤਰੀਕੇ ਨਾਲ ਲੈਂਦੇ ਆ। ਬਾਕੀ ਸਿੱਧੂ ਸਾਹਿਬ ਇਹਦੇ ਨਾਲ ਹੀ ਨਾਲ ਅਗਰ ਗੱਲ ਹੋਰ ਵੀ ਕਰ ਦਈਏ ਤਾਂ ਇਹ ਗੱਲ ਬਾਕੀ ਪਾਰਟੀਆਂ ਦੇ ਵਿੱਚ ਵੀ ਲੱਗਦੀ, ਹਾਲਾਂਕਿ ਬਾਕੀ ਪਾਰਟੀਆਂ ਦੀ ਸਥਿਤੀ ਜਿਹੜੀ ਉਦਾਂ ਦੀ ਅਜੇ ਹੈ ਨਹੀਂ, ਪਰ ਫਿਰ ਵੀ ਜਿਹੜੇ ਵੱਡੇ ਚਿਹਰੇ ਨੇ, ਜਿਸ ਤਰੀਕੇ ਦੀ ਮੈਂ ਗੱਲ ਇਹ ਕਰਨਾ ਚਾਹੁੰਦਾ ਕਿ ਕਿਸੇ ਸਮੇਂ ਕਾਂਗਰਸ ਦੇ ਵਿੱਚ ਬੜੇ ਵੱਡੇ ਚਿਹਰੇ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਕਈ ਨਾਮ ਸੀ। ਹੁਣ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਸੁਖਵਿੰਦਰ ਜੀ ਭਾਜਪਾ 'ਚ ਜਾ ਚੁੱਕੀ ਆ, ਭਾਜਪਾ ਨੇ ਅਜੇ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢਿਆ। ਉਹੋ ਜਿਹੇ ਚਿਹਰੇ ਤਾਂ ਆਮ ਆਦਮੀ ਪਾਰਟੀ ਕੋਲ ਹੈ ਹੀ ਕੋਈ ਨਹੀਂ ਕਿ ਜਿਹੜਾ ਇੱਕ ਚਿਹਰਾ ਜਾਵੇ ਤੇ ਜਾ ਕੇ ਆਪਣੇ ਨਾਂ ਹੀ ਲੋਕਾਂ ਦਾ ਹਾਜ਼ਰਾ ਲੈ ਜਾਵੇ। ਤੇ ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਜਿੱਦਾਂ ਦੀ ਮਰਜ਼ੀ ਰਹੀ, ਪਰ ਸਿੱਧੂ ਸਾਹਿਬ ਪੰਜਾਬ ਦੀ ਕਾਂਗਰਸ ਵਿੱਚ, ਪੰਜਾਬ ਦੇ ਰਾਜਨੀਤੀ ਰਾਜਨੀਤੀ ਸਫਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸ਼ਮੂਲੀਅਤ ਜਿਹੜੀ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਜਿੱਤ ਦਾ ਅਹਿਸਾਸ ਕਰਾ ਦਿੰਦੇ ਸੀ, ਲੋਕ ਮਗਰ ਤੁਰ ਪੈਂਦੇ ਸੀ। ਉਹੋ ਜਿਹੀ ਸਥਿਤੀ ਆ ਆਮ ਆਦਮੀ ਪਾਰਟੀ ਕੋਲ ਹੈ ਨਹੀਂ, ਸਿਰਫ ਤੇ ਸਿਰਫ ਭਗਵੰਤ ਮਾਨ ਨੇ। ਹੁਣ ਵੇਖੋ ਕਿ ਭਗਵੰਤ ਮਾਨ ਦੇ ਸਿਰ ਤੇ ਆਮ ਆਦਮੀ ਪਾਰਟੀ ਦਾ ਬੇੜਾ ਇਹ ਕਿਨਾਰੇ ਲੱਗਦਾ ਜਾਂ ਨਹੀਂ ਲੱਗਦਾ, ਇਹ ਤਾਂ ਸਿੱਧੂ ਸਾਹਿਬ ਹੁਣ 4 ਜੂਨ ਨੂੰ ਪਤਾ ਲੱਗੇਗਾ। ਬਾਕੀ ਕਮਾਂਡਹੀਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜ਼ਰੂਰ ਲੱਗ ਰਹੇ ਨੇ। ਜੀ ਬਿਲਕੁਲ, ਚਲੋ ਅਣਕੀ ਸਾਹਿਬ ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ। ਰਾਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਕੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ 'ਚ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਕੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।